रोजाना लोकनाथ टीवी का स्पैशल प्रोग्राम प्राइम मुद्दा देख रहे हो तुसी ते मैं हाँ लखविंदर सिंह मान लैके हाजिर हाँ पंजाब की राजनीति दियाँ कुछ वड्डियां ते अहम खबरां। गलबात करांगे अरविंद केजरीवाल की पेशी ने सरदार भगवंत सिंह मान दियाँ मुश्किलां बता दित्तियां ने। आखिर किस कारण इस पेशी तो बाद हुण भगवंत मान चिंतित नज़र आ रहे हैं, उन्हां दी चिंतावां आखिर वधिया क्यों ने, उस बारे गलबात करांगे। नाल ही नाल गलबात करांगे भाजपा के एक वड्डे स्ट्रोक की। अज भाजपा के वलों जिमनी चोण नूं लैके एक वड्डी खेड खेडी गई है, अकाली दल दे नाल मीटिंग हुई है कि अकाली दल हुण भाजपा के खेमे च जाएगा कि उन्हां दी सपोर्ट करेगा, इस बारे भी गलबात करांगे। ते नाल ही नाल गल करांगे दिल्ली की आम आदमी पार्टी की एक अहम मीटिंग की जो कि दफ्तर दे विच हुई है, दिल्ली के आम आदमी पार्टी दफ्तर दे विच। आखिर इस मीटिंग दे विच किस अहम गल दे उपर जोर दिता गया है, मीटिंग किन्ना हालातों दे विच हुई है ते इस मीटिंग का असल मकसद की रहा है, इस बारे भी विस्तार दे नाल जानकारी देवांगे। सो गलबात करन दे लई मेरे नाल जुड़े हुए ने डॉक्टर हरविंदर सिंह पट्टी, सब तो पहला स्वागत कर लैंदे आ। डॉक्टर साहब स्वागत है जी प्रोग्राम दे विच। शुक्रिया लखविंदर जी, सत श्री अकाल, श्रोतियां नूं भी प्यार भरी सत श्री अकाल। डॉक्टर साहब अज आम आदमी पार्टी दे लई एक वड्डा दिन सी, मुश्किल भरिया दिन सी, सवेर तो ही लगातार आम आदमी पार्टी दे उपर मुश्किलों के बदल छाए हुए सी। अज कौमी कन्वीनर अरविंद केजरीवाल जी सीबीआई दे सामने उन्होंने पेश होना सी, 11 बजे दे नेड़े तेड़े वो सीबीआई दफ्तर पहुँचे, लगातार पुछगिछ अजे जा रही है, जदों आपां प्रोग्राम कर रहे हैं उदों भी अजे वह पुछगिछ का सामना कर रहे, लेकिन इस पुछगिछ का भगवंत मान नूं वड्डा नुकसान होण लग्गिआ है, किवें देख रहे हो इस पुछगिछ दे नाल, क्योंकि इहदा सेक पंजाब दे विच वी पुज्जिआ गा, इस दे नाल हुण जिमनी चोण दे उपर किस तरह का इंपैक्ट पएगा, कि भगवंत मान दे लई इह पेशी किते खतरे की घंटी तां नहीं? देखो लखविंदर जी, गल यह है कि बड़ी स्पीड के नाल घटनावां परसों तो वापर रही ने, जो उन्होंने चन्नी को सद्या तो उस तो बाद बड़ा हमला किया कि जी जो करेगा सो करेगा, उस दिन किस्मत नाल शाम को नोटिस आ जाता है तो केजरीवाल साहब को, तो अपने डिफेंस के पै जाते हैं। देखो एक पासे तो इलैक्शन के स्ट्रैटजी बनाई गई सी जां लगदी सी देखण नूं कि करप्शन के खिलाफ असी मुहिम चला के जलंधर की इलैक्शन जितांगे, पर उन्होंने ब्रेकां लग गईआं किसम दे नाल, उस गल की फूक निकल गई कि जदों दिल्ली नोटिस आ गया जी। पहलां तां इह सीगा कि जिहड़ा देखो जी कोई गलती नहीं करी तां डरन की कोई जरूरत नहीं है, पर केजरीवाल साहब के उपर जिस तरह का रिस्पोंस साडे पंजाब दे यूनिट का, आप का, खुद केजरीवाल साहब का मान दा, जिस तरह देखो दोष तो करप्शन दे ही ने, विरोधियों ते चन्नी ते भी ते इन्हां दे उपर, पर दोष भी जिहड़े जो मर्जी कही जाण उहदे च दो मंत्री पहलां अंदर ने, एक फैक्टरी ओनर जिहड़े जिन्हां दे नाम वजदा उहदे विच अपने जीरे वालियां दा, उहनां दा बेटा अंदर है। सो गल इह है कि बड़ी मुश्किल है, नॉट ओनली मेरा ख्याल है मान साहब दे लई, केजरीवाल साहब दे लई भी बड़ा औखा काम है। हालांकि बड़े समर्थ ने, बड़ी कट्टड़ इमानदार पार्टी है, बहुत ही जोश खरोश के नाल जो बोलने लगते हैं तो अगर पिछा नहीं सोचते। मैं केजरीवाल साहब का बयान सुन रहा सी जो जान पेश होने को पहला जो उन्होंने दिता, वो कहिंदे जी 75 साल के पहली बार स्कूलों हस्पतालों के लिए कोई पार्टी आई सी, पहला तो होया ही नहीं 75 सालों के कुछ, पिछले 75 सालों के जोड़े लोग पढ़े ने पता नहीं वह कि स्कूलों पढ़े ने, खुद केजरीवाल साहब भी पता नहीं बिना स्कूल तो ही मेरा ख्याल IRS कर गए से, मतलब इस तरीके के बयान जोड़े देंगे ने जो पबलिक लीडर तो कई बार सोच के ना हिरदा कंब जाता है। पर फिर उन्होंने कहा कि मेरे तो जो मैं चुप खा जा मैं बेईमान हाँ तो फिर दुनिया च होर कोई सच्चा बेईमान सच्चा तो ईमानदार है ही नहीं, मतलब तुसी कचहरियां दे विच जा जा के माफियां मंगियां लिखियां लोकां ते झूठे दोष लाए, चाहे वह चेतली सी चाहे वह मतलब अपने इत्थे मजीठिया सी, लिखती थोड़े उत्थे एफीडेविट पए ने माफ़ी मंगी हुई दे कि झूठा इल्जाम तुसी लाया सी, उस तों बाद तुसी इन्हें धड़दे नाल बोलो, मैनूं लगता है कि खुदा दा रब दा खौफ ही नहीं इन्हां लोकां दे मनां दे विच, पर जिन्ना ज़्यादा वह कर रहे ने देखो रीजनेबल होंगे कि मन लिया जाए कि चलो सब तो गलती हो सकती है कोई ऐसी गल, कोई निर्माणता है नहीं इन्ना हंकार। अच्छा फिर दूजी चीज़ जी मान साहब के लिए संकट वाली गल है कि दो चीज़ा डिफेंड करनिया बड़ी औखिया जी, एक पासे तो तुम हमला बोल रहे हो विरोधियों के जो दरख्त खा गए हो वजीफे खा गए हो लुट लिया खा लिया पी लिया,
ਦੂਜੇ ਪਾਸੇ ਤੁਹਾਡੀ ਆਪਣੀ ਪਾਰਟੀ 'ਤੇ ਜਦੋਂ ਆਉਂਦਾ ਹੈ ਤਾਂ ਕਮਾਲ ਇਹ ਹੋਈ ਹੈ ਕਿ 4-5 ਮੰਤਰੀ ਸਾਰੇ MLA ਸਾਰਾ ਠੱਡਾ ਠੀਹਾ ਚੱਕ ਕੇ ਦਿੱਲੀ ਪਹੁੰਚ ਗਏ, ਪਰ ਉੱਥੇ ਹਰਿਆਣਾ ਪੁਲਿਸ ਨਾਲ ਹੱਥੋਪਾਈ ਹੋਈ, ਲਾਠੀਚਾਰਜ ਹੋਇਆ ਉੱਥੇ। ਹੁਣ ਨਸਬਗੜ੍ਹ ਥਾਣੇ 'ਚੋਂ ਮੈਂ ਸੁਣ ਰਿਹਾ ਸੀ ਕਿ 4 ਮੰਤਰੀ ਪੰਜਾਬ ਦੇ ਫੜੇ ਹੋਏ ਨੇ। ਰਾਘਵ ਚੱਡਾ ਜੀ ਆਪਣੇ ਜਿਹੜੇ ਰਾਜ ਸਭਾ ਦੇ ਮੈਂਬਰ ਉਹ ਉੱਥੋਂ ਬੋਲ ਰਹੇ ਸੀ ਕਿ ਸਾਡੇ ਨਾਲ ਇਸ ਤਰ੍ਹਾਂ ਧੱਕਾ ਹੋ ਰਿਹਾ। ਮੈਨੂੰ ਇਸ ਪਾਰਟੀ ਦਾ ਇੱਕ ਬਹੁਤ ਚੀਜ਼ ਪਿਆਰੀ ਲੱਗਦੀ ਹੈ ਕਿ ਇਹਨਾਂ 'ਚ ਡਿਸਿਪਲਿਨ ਬਹੁਤ ਹੈ। ਡਿਸਿਪਲਿਨ ਇੰਨਾ ਜ਼ਿਆਦਾ ਹੈ ਕਿ ਜਦੋਂ ਪੰਜਾਬ 'ਚ ਕੋਈ ਘਟਨਾ ਵਾਪਰਦੀ ਹੈ, ਚਾਹੇ ਉਹ ਸੂਰੀ ਦਾ ਮਰਡਰ ਹੋਵੇ, ਚਾਹੇ ਮੂਸੇ ਵਾਲੇ ਦਾ ਹੋਵੇ, ਚਾਹੇ ਉਹ ਅੰਮ੍ਰਿਤਪਾਲ ਦਾ ਮਸਲਾ ਹੋਵੇ, ਅਜਨਾਲੇ ਦੀ ਘਟਨਾ ਹੋਵੇ, ਉਹ ਲਤੀਫਪੁਰਾ ਹੋਵੇ, ਉਹ ਜੀਰੇ ਦੀ ਫੈਕਟਰੀ ਹੋਵੇ, 92 ਦੇ 92 MLA ਖਮੋਸ਼ ਸਾਇਲੈਂਟ ਮੋਡ ਦੇ ਚਲੇ ਜਾਂਦੇ ਨੇ, ਕੋਈ ਇੱਕ ਲਫ਼ਜ਼ ਨਹੀਂ ਬੋਲਦਾ। ਕੁਛ ਪੰਜਾਬ ਦੇ ਲੋਕਾਂ ਨਾਲ ਹੋਇਆ ਹੋਵੇ, ਕੋਈ ਧੱਕਾ ਹੋ ਜਾਵੇ, ਕੋਈ ਗੁੰਡਾਗਰਦੀ ਹੋ ਜਾਵੇ, ਲਾਅ ਐਂਡ ਆਰਡਰ ਬਿਗੜ, ਇੱਕ ਲਫ਼ਜ਼ ਨਹੀਂ ਸੁਣਿਆ ਅੱਜ ਤੱਕ। ਜਿਉਂ ਹੀ ਕੇਜਰੀਵਾਲ ਸਾਹਿਬ ਨੂੰ ਮਾੜੇ ਜੀ ਉਹਨਾਂ ਨੇ ਇਸ਼ਾਰਾ ਕੀਤਾ ਹੈ ਜੇ ਕੁਛ ਨਹੀਂ ਇਨਕੁਆਇਰੀ ਲਈ ਉਹ ਬੁਲਾਇਆ ਨਾ, ਅਜੇ ਤੱਕ ਜੀ ਭੁੱਜੇ ਗਏ, ਮਾਰਤੇ ਹੋਏ, ਖਾਲੇ ਹੋਏ, ਪੀਲੇ ਹੋਏ, ਮਤਲਬ ਸਮਝ ਨਹੀਂ ਆਉਂਦੀ ਵੀ ਇੰਨੀ ਵਿਕਟਮਹੁੱਡ ਦੀ ਪਾਰਟੀ ਕਿ ਹਮੇਸ਼ਾ ਡਰੇ ਹੀ ਰਹਿੰਦੇ ਨੇ, ਹਮੇਸ਼ਾ ਇਸ ਗੱਲ ਦੇ ਵਿੱਚ ਹੀ ਰਹਿੰਦੇ ਕਿ ਸਾਨੂੰ ਕੋਈ ਕੁਛ ਕਹੇ ਕਿ ਅਸੀਂ ਰੌਲਾ ਪਾਈ ਵੀ ਆਹ ਦੇਖੋ ਮੇਰੇ ਮਾਰੇ ਆਹ ਦੇਖੋ। ਮਤਲਬ ਕੀ ਕੀ ਹੈ ਇਹ, ਕਿਹੜੀ ਸਿਆਸਤ ਹੈ ਪੰਜਾਬ ਦੇ ਲੋਕਾਂ ਦੇ ਸੁਪਨੇ ਜਗਾ ਕੇ ਬਦਲਾਅ ਦੀ ਰਾਜਨੀਤੀ ਦੇ ਨਾਂ ਦੇ ਉੱਪਰ ਤੁਸੀਂ ਪਾਈ ਆਏ ਤੇ ਤੁਸੀਂ ਕਰ ਕੀ ਰਹੇ ਹੋ? ਉੱਥੇ ਦਿੱਲੀ 'ਚ ਵਰਕਰ ਨਹੀਂ ਹਨ? ਦਿੱਲੀ ਦੇ ਜੇ CM ਨੂੰ ਫੜਿਆ ਤਾਂ ਦਿੱਲੀ ਦਾ ਜਿਹੜਾ ਯੂਨਿਟ ਹੈ ਉਹ ਉੱਥੇ ਪ੍ਰੋਟੈਸਟ ਕਰੇ? ਤੁਸੀਂ ਕਦੇ ਗੁਜਰਾਤ 'ਚ ਭੱਜੇ ਜਾਂਦੇ ਹੋ, ਕਦੇ ਕਿਤੇ, ਮਤਲਬ ਤੁਸੀਂ ਦਿਹਾੜੀਦਾਰਾਂ ਦੀ ਤਰ੍ਹਾਂ ਕਿਉਂ ਬਿਹੇਵ ਕਰ ਰਹੇ ਹੋ? ਮਤਲਬ ਬੜੀ ਅਜੀਬ ਇਹ ਗੱਲ ਲੱਗਦੀ ਹੈ। ਪਰ ਚਲੋ ਇੱਕ ਪੋਜ਼ਿਟਿਵ ਆਸਪੈਕਟ ਤਾਂ ਹੈ ਕਿ ਡਿਸਿਪਲਿਨ ਹੈ ਬਹੁਤ ਜ਼ਿਆਦਾ, ਪਰ ਉਹ ਡਿਸਿਪਲਿਨ ਉਸ ਕੰਮ ਲਈ ਹੋਈ ਹੈ, ਇੱਕ ਵਿਅਕਤੀ ਦੇ ਲਈ ਹੋਈ ਹੈ ਸਾਰੇ ਦਾ ਸਾਰਾ ਜੀ, ਜਾਂ ਇੱਕ ਖਾਸ ਮਕਸਦ ਦੇ ਲਈ ਹੋਈ ਹੈ। ਜਿਹੜਾ ਲੋਕਾਂ ਦਾ ਮਕਸਦ ਤੁਸੀਂ ਕਿਹਾ ਸੀ, ਆਮ ਲੋਕਾਂ ਦਾ ਕਿਹਾ ਸੀ, ਉਹ ਕਿੱਥੇ ਚਲਿਆ ਗਿਆ? ਸੋ ਉਹ ਬੜਾ ਦੁੱਖ ਹੁੰਦਾ ਦੇਖ ਕੇ। ਯਾਰ ਅੱਜ ਮਤਲਬ ਸਭ ਤੋਂ ਜਿਹੜੀ ਭੈੜੀ ਗੱਲ ਮੈਨੂੰ ਜਿਹੜੀ ਲੱਗੀ ਉਹ ਇਹ ਹੈ ਕਿ ਸਾਰੀਆਂ ਪਾਰਟੀਆਂ ਜਿਹੜੀਆਂ ਖੁਦ ਕਰਪਸ਼ਨ ਕਰਦੀਆਂ ਰਹੀਆਂ ਨੇ, ਨੋ ਡਾਊਟ, ਉਹਨਾਂ ਬਾਰੇ ਸੱਚ ਬੋਲਦੇ ਨੇ ਜੀ, ਕੱਲੇ ਕੱਲੇ ਅਕਾਲੀਆਂ ਤੋਂ ਲੈ ਕੇ ਕਾਂਗਰਸੀਆਂ ਤੋਂ ਲੈ ਕੇ ਸਭ ਨੇ। ਡਾਕਟਰ ਥੋੜਾ ਤੁਹਾਨੂੰ ਟੋਕਣਾ ਚਾਹਾਂਗਾ, ਲੇਕਿਨ ਤੁਸੀਂ ਪਾਰਟੀਆਂ ਦੀ ਗੱਲ ਕਰੋ, ਉਸ ਤੋਂ ਪਹਿਲਾਂ ਮੈਂ ਇਹ ਤੁਹਾਨੂੰ ਸਵਾਲ ਕੀਤਾ ਸੀ, ਸ਼ਾਇਦ ਤੁਹਾਡਾ ਸਕਿਪ ਹੋ ਗਿਆ, ਵੀ ਆਉਣ ਵਾਲੀ ਜ਼ਿਮਨੀ ਚੋਣ ਦੇ ਉੱਪਰ ਇਸ ਅੱਜ ਦੇ ਘਟਨਾਕ੍ਰਮ ਦਾ ਕੀ ਇੰਪੈਕਟ ਪੈਣ ਵਾਲਾ ਹੈ, ਕੀ ਬਿਲਕੁਲ ਭਗਵੰਤ ਬਿਲਕੁਲ ਮਾਨ ਦੇ ਉੱਥੇ ਹੀ ਆ ਰਿਹਾ, ਉੱਥੇ ਹੀ ਆ ਰਿਹਾ ਕਿ ਅੱਜ ਸਾਰੀਆਂ ਪਾਰਟੀਆਂ ਨੇ ਡੰਕਾ ਵਜਾ ਕੇ ਜੀ ਉੱਥੇ ਇਹਨਾਂ ਨੂੰ ਨੰਗੇ ਕੀਤਾ ਜੀ। ਪਰ ਉਹ ਜ਼ਿਮਨੀ ਚੋਣ ਦਾ ਜਿਹੜਾ ਅਖਾੜਾ ਹੈ ਉਹਦੇ ਵਿੱਚ ਪਹਿਲਾਂ ਹੀ ਇਹ ਗਲਤੀਆਂ ਕਰ ਚੁੱਕੇ ਨੇ ਕਈ, ਔਰ ਉੱਥੇ ਲੂਜ਼ਰ ਹੋਣਗੇ ਉਸ ਹਿਸਾਬ ਦੇ ਨਾਲ। ਮਤਲਬ ਉੱਥੇ ਤਾਂ ਅਖਾੜਾ ਭਖਿਆ ਹੋਇਆ ਨਾ, ਉੱਥੇ ਤਾਂ ਹਰ ਇੱਕ ਨੇ ਬੋਲਣਾ ਜੀ। ਮਤਲਬ ਅਕਾਲੀ ਦਲ ਦੇ ਲੀਡਰ ਬੋਲੇ ਨੇ ਤੇ ਆਪਣੇ ਕਾਂਗਰਸ ਦੇ ਲੀਡਰਾਂ ਦਾ ਚਲੋ ਬੋਲਣਾ ਹੀ ਬੋਲਣਾ ਸੀ, BJP ਦੇ ਅੱਜ ਮਤਲਬ ਜਿਹੜੇ ਲੀਡਰ ਨੇ 3-4 ਉਹ ਮੀਟਿੰਗ ਵੀ ਉਹਨਾਂ ਨੇ ਕੀਤੀ ਤੇ ਉਹ ਬੜੀ ਸਖਤੀ ਦੇ ਨਾਲ ਬੋਲੇ, ਔਰ ਉਹਨਾਂ ਨੇ ਕਿਹਾ ਕਿ ਬਿਲਕੁਲ ਇਹ ਮਤਲਬ ਮਜ਼ਾਕ ਉਡਾਇਆ ਉਹਨਾਂ ਨੇ, ਬੇਸਿਕਲੀ ਮਜ਼ਾਕ ਇਹਨਾਂ ਨੇ ਖੁਦ ਬਣਵਾ ਲਿਆ ਆਪਣਾ ਜੀ। ਸੋ ਇਹ ਦਸ਼ਾ ਬਣੀ ਹੋਈ ਹੈ ਉਸ ਪਾਰਟੀ ਦੀ ਜਿਹੜੀ ਅਜੇ ਕੱਲ੍ਹ ਜਿੱਤ ਕੇ ਆਈ ਹੈ, ਜਿਹਨੂੰ 92 MLA ਲੋਕਾਂ ਨੇ ਦਿੱਤੇ ਨੇ, ਉਹਨਾਂ ਦੇ ਉੱਪਰ ਉਹ ਲੋਕ ਜਿਹਨਾਂ ਨੂੰ ਇਹਨੇ ਹਰਾਇਆ ਸੀ ਉਹ ਅੱਜ ਹੱਸ ਰਹੇ ਨੇ, ਔਰ ਇਹਨਾਂ ਨੇ ਖੁਦ ਆਪਣੀ ਹਾਲਤ ਹੱਸੋਹੀਣੀ ਕਰ ਲਈ ਹੈ ਜੀ। ਅਤੇ ਡਾਕਟਰ ਸਾਹਿਬ ਮਾਨ ਸਾਹਿਬ ਤਾਂ ਅੱਜ CM ਮਾਨ ਸਾਹਿਬ ਦਿੱਲੀ ਦੇ ਵਿੱਚ ਇਹ ਬੋਲੇ ਨੇ ਵੀ ਜਿਸ ਤਰ੍ਹਾਂ ਦੇ ਨਾਲ ਹਾਲਾਤ ਬਣੇ ਨੇ, ਕੇਜਰੀਵਾਲ ਨੂੰ CBI ਵੱਲੋਂ ਸੰਮਣ ਜਾਰੀ ਕਰ ਦਿੱਤੇ ਨੇ ਅਤੇ ਸਾਨੂੰ ਪ੍ਰੋਟੈਸਟ ਵੀ ਨਹੀਂ ਕਰਨ ਦਿੱਤਾ ਜਾ ਰਿਹਾ, ਇਹ ਕਹਿੰਦੇ ਤਾਂ ਲੋਕਤੰਤਰ ਦਾ ਘਾਣ ਹੈ, ਤਾਨਾਸ਼ਾਹੀ ਹੋ ਰਹੀ ਹੈ, ਕੇਂਦਰ ਸਰਕਾਰ ਆਵਾਜ਼ ਨੂੰ ਖਤਮ ਕਰਨਾ ਚਾਹੁੰਦੀ ਹੈ, ਪਾਰਟੀ ਨੂੰ ਖਤਮ ਕਰਨਾ ਚਾਹੁੰਦੀ ਹੈ, ਕਹਿੰਦੇ ਬਰਦਾਸ਼ਤ ਨਹੀਂ ਹੋ ਰਿਹਾ ਵੀ ਪਾਰਟੀ ਰਾਸ਼ਟਰੀ ਪਾਰਟੀ ਕਿਉਂ ਬਣ ਗਈ, ਕਿਵੇਂ ਦੇਖ ਰਹੇ ਹੋ CM ਸਾਹਿਬ ਦੇ ਬਿਆਨ ਨੂੰ? CM ਸਾਹਿਬ ਅੱਜ ਥੋੜ੍ਹੇ ਜਿਹੇ ਮੈਨੂੰ ਘਬਰਾਏ ਹੋਏ ਲੱਗੇ ਅਸਲ ਦੇ ਵਿੱਚ। ਉਹਨਾਂ ਦਾ ਜਿਹੜਾ ਬੋਡੀ ਲੈਂਗੁਏਜ ਸੀ, ਜਿਹੜੀ ਆਵਾਜ਼ ਸੀ, ਜ਼ਿਆਦਾ ਰਾਤੀ ਸੁੱਤੇ ਨਹੀਂ ਹੋਣੇ, ਕਈ ਵਾਰੀ ਉਹਨਾਂ ਦਾ ਇੱਦਾਂ ਹੀ ਹੁੰਦਾ ਵੀ ਖਾਣ ਪੀਣ ਅੱਗੇ ਪਿੱਛੇ ਹੋ ਜਾਂਦਾ ਥੋੜ੍ਹਾ ਬਹੁਤ, ਉਹਨਾਂ ਨੇ ਫਿਰ ਉਹ ਸਾਰਾ ਕਿਹਾ ਵੀ ਰਾਮਲੀਲਾ 'ਚੋਂ ਗਰਾਊਂਡ 'ਚੋਂ ਨਿਕਲੀ ਹੋਈ ਪਾਰਟੀ ਹੈ, ਆਮ ਪਾਰਟੀ ਇੱਦਾਂ ਦੀ ਹੈ, ਬੜਾ ਹੁਣ ਗਾਏ ਸਾਰੇ, ਅਤੇ ਇੱਕ ਸ਼ੇਰ ਬੋਲਣ ਦੀ ਕੋਸ਼ਿਸ਼ ਕਰੀ ਕਿ ਪਤਾ ਨਹੀਂ ਕੀ ਸੀ ਉਹ, ਅੱਧਾ ਭੁੱਲ ਗਏ ਵਿੱਚ ਦੀ ਸ਼ੇਰ ਕਿ ਰਾਤ ਲੰਬੀ ਹੋ ਜਾਏ ਤਾਂ ਸੂਰਜ ਮਰ ਨਹੀਂ ਜਾਂਦਾ, ਉਹ ਪਤਾ ਨਹੀਂ ਉਹ ਕਿੱਥੋਂ ਪੜ੍ਹਦੇ ਨੇ ਇੱਦਾਂ ਦੇ ਸ਼ੇਰ, ਮੈਂ ਦੇਖਿਆ ਵੀ ਉਹ ਮਤਲਬ ਢੁੱਕਦੇ ਨਹੀਂ ਹੁੰਦੇ, ਸੱਚ ਕਾ ਸੂਰਜ ਨਹੀਂ ਨਿਕਲੇਗਾ, ਪਤਾ ਨਹੀਂ ਜੀ ਇੱਦਾਂ ਦਾ ਸੀਗਾ ਕੁਛ, ਉਹ ਇਸ ਮੌਕੇ ਨਾਲ ਕੋਈ ਸੰਬੰਧ ਨਹੀਂ ਸੀ, ਕੋਈ ਸੂਰਜ ਨਹੀਂ ਨਿਕਲਣਾ, ਕੇਜਰੀਵਾਲ ਉੱਥੇ ਇਨਕੁਆਇਰੀ ਦੇ ਲਈ ਗਿਆ ਹੋਇਆ, ਕਰਪਸ਼ਨ ਦੇ ਵਿੱਚ, ਐਕਸਾਈਜ਼ ਦੇ ਵਿੱਚ, ਅਤੇ ਇਨਕੁਆਇਰੀ ਤੋਂ ਬਾਅਦ ਉਹ ਆ ਜਾਊਗਾ ਛੁੱਟ ਕੇ, ਮੇਰਾ ਖਿਆਲ ਨਹੀਂ ਕਿ ਉਹਨੂੰ ਗ੍ਰਿਫਤਾਰ ਕਰਨ, ਅਤੇ ਉਹ ਪਤਾ ਨਹੀਂ ਕਿਹੜਾ ਸੂਰਜ ਸੀ ਕੀ ਸੀ, ਉਹ ਮੈਨੂੰ ਥੋੜ੍ਹਾ ਜਿਹਾ ਅਟਪਟਾ ਜਿਹਾ ਲੱਗਿਆ ਉਹਨਾਂ ਦਾ। ਇਹ ਠੀਕ ਹੈ ਕਿ ਇੱਕ ਪਾਰਟੀ ਨੂੰ ਗਾਲਾਂ ਕੱਢਣੀਆਂ ਹੁੰਦੀਆਂ ਨੇ, ਉਹਨਾਂ ਦਾ ਹੱਕ ਵੀ ਬਣਦਾ ਕਿਉਂਕਿ ਉਹਨਾਂ ਨਾਲ ਧੱਕਾ ਧੱਕਾ ਰਹੀ ਹੈ BJP, ਇਹ 'ਚ ਕੋਈ ਦੋ ਰਾਵਾਂ ਨਹੀਂ ਹੈਗੀਆਂ,
पर तुसी जिहड़ा धक्का कर रहे हो मतलब बिल्कुल इन्हां दे माइंड ने जिहड़े बिल्कुल डिवाइडेड ने असल दे विच कि ब्लैक एंड वाइट है कि इत्थे असीं अपने गुण ही गाउणे ने। उह कहिंदे देखो जी दूजिआं विरोधियां दे मन तां नैगेटिविटी होई है 24 घंटे, साढ़े पॉजिटिविटी हो रही है। मतलब असीं पॉजिटिवली उह गुगे नूं चक्कण चले गए सी, पॉजिटिवली होए असीं चन्नी नूं चक्कण सद लिया। चलो पॉजिटिव मतलब जो असीं करते हैं वह तो इंसाफ, जिहड़ा साढ़े नाल हो रहा है वह गुनाहगर्दी धक्का नाल इन्ना नहीं चलता। जी मेरा ख्याल है बैलेंस ना साडी पोलिटिकल लीडरशिप जिहड़ी सारियां पार्टियां 'च नुक्स है वैसे तां आउणी सर, वी पै रहा है। इसे गल नूं लै के अज आम आदमी पार्टी विरोधियों के निशाने ते भी तो रही हैगी। बिल्कुल मैं उही तां गल कह रहा सी कि जलंधर दे विच वी सारे पंजाब 'च सारियां विरोधी पार्टियां ने इस गल का बड़ा फायदा उठाया और उन्होंने जोर शोर नाल हमला किया है और उस हमले का कोई खास जवाब भी इन्हों को नहीं है। ठीक है ठीठा की तरह जो मर्जी बोली जाओ, तुम कल जे तुम एक बंदा फड़िया करप्शन तुम उन्होंने मतां दे रहे सी कि तू रोंदा क्यों है, जे तेरा कोई कसूर नहीं है तो कोई गल नहीं, तेन डरन की लोड़ है, तू परवाह ही ना कर इस गल की, तू इंक्वायरी में फेस कर दलेरी नाल, तो तुम भी दलेरी नाल फेस करो भाई। तुहाडा बंदा जावे उत्थे जो पुछते ने वो दस के वापस आ जाए, तो इन्ना इतने बू दुहाई पाउण दी रौले रप्पे की की जरूरत है फिर। जी सो उस गल ते मजाक उड़िया, नहीं चुली विरोधियों ने तो फायदा उठाना होंगे। बीजेपी ने भी अच्छ तकड़ा हमला बोलिया और वो मेरा ख्याल है वो चंडीगढ़ च उन्होंने मीटिंग सी शायद ढींसा साहब के नाल, जी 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 बिल्कुल। अच्छा उन्होंने जाके बयान दिए अपने तकड़े। जी, ते सर एक अकाली दल बादल दे वल्लों भी तिखा हमला बोलिया गया। वो कहिंदे अजे इस मामले दे विच, जिस मामले दी, जिस लीकर पॉलिस दी गल करदे, जिस मामले दे विच अज पुछगिछ अरविंद केजरीवाल तो हो रही है, कहिंदे इस दी तां असीं जांच पंजाब दे विच भी करावांगे, क्योंकि सेम पॉलिसी जिस पॉलिसी दे अधीन केजरीवाल तों पुछगिछ हो रही है। मनीष सिसोदिया जी नंबर दो लीडर आम आदमी पार्टी दे जेल दे विच ने, 2 महीनों तो बंद ने, जमानत तक नहीं मिल रही हैगी, कहिंदे उस दी जांच असीं भी करावांगे। ਤੇ ਕਿਵੇਂ ਦੇਖ ਰਹੇ ਉਹਨਾਂ ਦੇ ਇਸ ਤਿੱਖੇ ਹਮਲੇ ਨੂੰ? ਕੀ ਸੱਚਮੁੱਚ ਜਾਂਚ ਇੱਥੇ ਵੀ ਮੰਗ ਉੱਠੇਗੀ? ਉਹਨਾਂ ਨੂੰ ਉਹਨਾਂ ਦਾ ਹੌਸਲਾ ਤਾਂ ਪੈ ਰਿਹਾ ਇਸ ਗੱਲ ਦੇ ਉੱਪਰ ਕਿਉਂਕਿ ਸਾਡੀ ਜਿਹੜੀ ਆਮ ਪਾਰਟੀ ਸਰਕਾਰ ਆਮ ਆਦਮੀ ਦੀ ਉਹ ਗਲਤੀਆਂ ਕਰ ਰਹੀ ਹੈ। ਅਦਰਵਾਈਜ਼ ਤਾਂ ਉਹਨਾਂ ਦੇ ਟਾਈਮਾਂ 'ਚ ਫੈਕਟਰੀਆਂ ਲੱਗੀਆਂ ਸੀ, ਇਹ ਐਕਸਾਈਜ਼ ਪਾਲਿਸੀ ਜਿਨ੍ਹਾਂ ਦੇ ਨਾਲ ਬਣ ਰਹੀ ਹੈ, ਪਰ ਇਹ ਗੱਲ ਸੱਚੀ ਹੈ ਕਿ ਉਹੀ ਪਾਲਿਸੀ ਜਿਹੜੀ ਦਿੱਲੀ 'ਚ ਬਣਾਈ ਗਈ ਹੈ ਉਹ ਮਤਲਬ ਇੱਥੇ ਵੀ ਸਾਡੇ, ਤੁਹਾਨੂੰ ਯਾਦ ਹੋਣਾ ਹੈ ਕਿ ਐਕਸਾਈਜ਼ ਪਾਲਿਸੀ ਨਾਲ ਰਿਲੇਟਡ ਕੁਝ ਬਿਊਰੋਕਰੈਟ ਨੇ ਜਿਹੜੇ ਉਹਨਾਂ ਨੂੰ ਵੀ ਸਮਨ ਕੀਤਾ ਗਿਆ ਸੀਗਾ ਕਿਉਂਕਿ ਸੇਮ ਪਾਲਿਸੀ ਹੈ। ਜੀ ਜੇ ਸੇਮ ਪਾਲਿਸੀ ਹੈ ਜਿਹਦੇ 'ਚ ਇੱਥੇ ਕਹਿ ਰਹੇ ਨੇ ਕਿ ਜੀ ਬਹੁਤ ਸਾਨੂੰ ਪੈਸੇ ਬਣ ਗਏ, ਬਹੁਤ ਫਾਇਦਾ ਹੋ ਗਿਆ, ਜੇ ਹੋ ਗਿਆ ਉਹ ਹੋ ਗਿਆ, ਉੱਥੇ ਬੰਦ ਕਰੀ ਖੁਦ, ਇਹ ਇਨਕੁਆਇਰੀ ਪਹਿਲਾਂ ਨਹੀਂ ਸ਼ੁਰੂ ਹੋਈ। ਇਹ ਤਾਂ ਮਤਲਬ ਜਦੋਂ ਐਲ ਜੀ ਨੇ ਓਬਜੈਕਸ਼ਨ ਉਠਾਏ ਉੱਥੇ, ਜਿਹੜਾ ਉਹਨਾਂ ਦਾ ਉੱਥੇ ਦਾ ਚੀਫ ਸੈਕਟਰੀ ਸੀ ਉਹਨੇ ਕੁਐਸਚਨ ਰੇਜ਼ ਕਰੇ, ਤਾਂ ਉਹ ਤੋਂ ਬਾਅਦ ਖੁਦ ਹੀ ਇਹਨਾਂ ਨੇ ਬੰਦ ਕਰਤੀ। ਜੇ ਇੰਨੀ ਚੰਗੀ ਸੀ ਫਿਰ ਬੰਦ ਕਿਉਂ ਕਰੀ? ਪਰ ਇਹ ਕੁਦਰਤੀ ਹੈ, ਉਹਦਾ ਲੌਜੀਕਲ ਕੰਕਲੂਜਨ ਇਹ ਨਿਕਲੂਗਾ ਕਿ ਪੰਜਾਬ 'ਚ ਵੀ ਜਿੱਥੇ ਜਿੱਥੇ ਉਹ ਲਾਗੂ ਹੋਈ ਹੈ, ਜੇ ਉਹ ਗਲਤ ਹੈ, ਜੇ ਉੱਥੇ ਕੁਛ ਗਲਤ ਨਿਕਲਦਾ ਉਹਦੇ ਵਿੱਚੋਂ, ਤਾਂ ਉਹਦਾ ਸੇਕ ਇੱਥੇ ਵੀ ਲੱਗੂਗਾ। ਸਾਡੇ ਜਿਹੜੇ ਉਹਦੇ ਨਾਲ ਸਿਆਸੀ ਲੀਡਰ ਜੁੜੇ ਹੋਏ ਨੇ ਜਾਂ ਬਿਊਰੋਕਰੈਟ ਜੁੜੇ ਹੋਏ ਨੇ, ਜੀ ਪਰ ਉਹਨਾਂ ਦੇ ਵਿੱਚ ਪੈਨਿਕ ਵੀ ਹੈ ਕਾਫੀ ਇਸ ਗੱਲ ਦਾ। ਜੀ ਪਰ ਕੁਦਰਤੀ ਹੈ, ਵਿਰੋਧੀ ਤਾਂ ਇਸ ਗੱਲ ਦਾ ਮਸਲਾ ਚੁੱਕਣਗੇ ਚੁੱਕਣਗੇ, ਉਹਨਾਂ ਦਾ ਹੱਕ ਵੀ ਬਣਦਾ। ਬਿਲਕੁਲ ਜੀ ਬਿਲਕੁਲ। ਸਰ ਦੂਸਰੇ ਪਾਸੇ ਹੁਣ ਆਪਾਂ ਬੀਜੇਪੀ ਦੀ ਗੱਲ ਕਰੀਏ। ਹੁਣ ਬੀਜੇਪੀ ਜਿੱਥੇ ਉੱਧਰ ਆਮ ਆਦਮੀ ਪਾਰਟੀ ਤਾਂ ਅੱਜ ਦਿੱਲੀ 'ਚ ਰੁੱਝੀ ਰਹੀ ਹੈ, ਉੱਥੇ ਬੀਜੇਪੀ ਨੇ ਇਸਦਾ ਸ਼ਾਇਦ ਫਾਇਦਾ ਉਠਾਇਆ। ਇੱਕ ਤਾਂ ਜੇਪੀ ਨੱਡਾ ਜੀ ਅੱਜ ਜਲੰਧਰ ਪਹੁੰਚੇ ਸੀ, ਉਹਨਾਂ ਨੇ ਮੀਟਿੰਗ ਕੀਤੀ ਹੈ, ਸ਼ਾਇਦ ਨਵੇਂ ਦਿਸ਼ਾ ਨਿਰਦੇਸ਼ ਦਿੱਤੇ ਹੋਣਗੇ ਆਪਦੇ ਲੀਡਰਾਂ ਨੂੰ। ਅਤੇ ਦੂਸਰੇ ਪਾਸੇ ਇੱਕ ਅਹਿਮ ਮੀਟਿੰਗ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦੇ ਨਾਲ ਅੱਜ ਵਿਜੇ ਰੂਪਾਨੀ ਜੀ ਜਿਹੜੇ ਇੰਚਾਰਜ ਨੇ ਬੀਜੇਪੀ ਦੇ ਪੰਜਾਬ ਦੇ ਲਈ, ਉਹਨਾਂ ਦੇ ਵੱਲੋਂ ਅਸ਼ਵਨੀ ਸ਼ਰਮਾ ਜੀ ਵੱਲੋਂ ਤੇ ਸੁਭਾਸ਼ ਸ਼ਰਮਾ ਜੀ ਵੱਲੋਂ ਇੱਕ ਅਹਿਮ ਮੀਟਿੰਗ ਕੀਤੀ ਗਈ ਹੈ। ਕਿਵੇਂ ਦੇਖ ਰਹੇ ਹੋ ਉਸ ਮੀਟਿੰਗ ਨੂੰ? ਕੀ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਬੀਜੇਪੀ ਦਾ ਸਮਰਥਨ ਕਰਦਾ ਨਜ਼ਰ ਆਏਗਾ? ਦੇਖੋ ਜੋ ਉੱਥੇ ਮਿਲ ਕੇ ਰੂਪਾਨੀ ਸਾਹਿਬ ਸੀਗੇ, ਅਸ਼ਵਨੀ ਸ਼ਰਮਾ ਸੀ, ਮੈਲ ਸੁਭਾਸ਼ ਸ਼ਰਮਾ ਵੀ ਸੀ, ਉਹਨਾਂ ਨੇ ਜੋ ਕਿਹਾ ਬਾਅਦ ਦੇ ਵਿੱਚ ਪ੍ਰੈਸ ਨੂੰ, ਉਹਦਾ ਕਿਹਾ ਕਿ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਤੇ ਐਸਜੀਪੀਸੀ ਦੀਆਂ ਇਲੈਕਸ਼ਨਾਂ ਦੇ ਸੰਬੰਧ ਦੇ ਵਿੱਚ ਤੇ ਹੋਰ ਪੰਜਾਬ ਦੇ ਮੁੱਦਿਆਂ ਦੇ ਸੰਬੰਧ ਗੱਲ ਕਰਨ ਆਏ ਸੀ। ਜੀ ਪਰ ਲੱਗਦਾ ਹੈ ਕਿ ਸਮਾਂ ਜਿਸ ਤਰ੍ਹਾਂ ਚੱਲ ਰਿਹਾ ਹੈ, ਜੇ ਉਹਨਾਂ ਨੇ ਅਜੇ ਆਪਣੇ ਪੱਤੇ ਖੋਲ੍ਹੇ ਨਹੀਂ ਹਨ ਤੇ ਉਹਨਾਂ ਦੀਆਂ ਵੋਟਾਂ ਵੀ ਉੱਥੇ ਜਿੰਨੀਆਂ ਕੁ ਵੀ ਹੋਣਗੀਆਂ, ਉਹਨਾਂ ਨੇ ਕਿਸੇ ਪਾਸੇ ਦਾ ਕੋਈ ਫੈਸਲਾ ਨਹੀਂ ਕੀਤਾ ਅਕਾਲੀ ਦਲ ਸੰਯੁਕਤ ਨੇ, ਢੀਂਡਸਾ ਸਾਹਿਬ ਉਹਨਾਂ ਨੇ। ਜੀ ਸੋ ਲੱਗਦਾ ਹੈ ਕਿ ਇਲੈਕਸ਼ਨਾਂ ਦਾ ਮਸਲਾ ਜ਼ਰੂਰ ਡਿਸਕਸ ਹੋਇਆ ਹੋਊਗਾ, ਪਰ ਉਹਦੇ ਵਿੱਚ ਇਸ ਗੱਲ ਦਾ ਆਉਣ ਵਾਲੇ ਦਿਨਾਂ 'ਚ ਪਤਾ ਲੱਗ ਜਾਊਗਾ ਆਪਾਂ ਨੂੰ ਕਿ ਉਹ ਕਿੱਧਰਲੇ ਪਾਸੇ ਪੱਤਾ ਸਿੱਟਦੇ ਨੇ। ਉਹਨਾਂ ਦਾ ਕਾਫੀ ਹੱਥ ਡਾਕਟਰ ਵਾਲਾ ਸਾਹਿਬ ਜਿਹੜਾ, ਆਪਾਂ ਇਸ ਮੀਟਿੰਗ ਨੂੰ ਢੀਂਡਸਾ ਜੀ ਦੇ ਉਸ ਬਿਆਨ ਦੇ ਨਾਲ ਵੀ ਜੋੜ ਕੇ ਦੇਖ ਸਕਦੇ, ਕਿਉਂਕਿ ਜਦੋਂ ਉਹਨਾਂ ਨੇ ਪਿਛਲੇ ਦਿਨ ਬਿਆਨ ਦਿੱਤਾ ਸੀ ਵੀ ਸਾਡੀ ਪਾਰਟੀ ਇਸ ਇਲੈਕਸ਼ਨ ਦੇ ਵਿੱਚ ਕੈਂਡੀਡੇਟ ਖੜਾ ਨਹੀਂ ਕਰੇਗੀ,
ਹਾਂ ਜਦੋਂ ਮੀਡੀਆ ਵੱਲੋਂ ਪੁੱਛਿਆ ਗਿਆ ਵੀ ਤੁਸੀਂ ਫਿਰ ਸਮਰਥਨ ਕਿਸ ਪਾਰਟੀ ਨੂੰ ਕਰੋਗੇ ਤਾਂ ਉਹ ਕਹਿੰਦੇ ਨਜ਼ਰ ਆਏ ਸੀ ਵੀ ਅਸੀਂ ਆਪਣੇ ਬਾਕੀ ਸਾਰੇ ਸਾਥੀਆਂ ਦੇ ਨਾਲ ਬੀਬੀ ਜਗੀਰ ਕੌਰ ਦਾ ਨਾਂ ਵੀ ਲੈਂਦੇ ਨਜ਼ਰ ਆਏ ਸੀ ਵੀ ਉਹਨਾਂ ਨਾਲ ਅਸੀਂ ਸਲਾਹ ਮਸ਼ਵਰਾ ਕਰਾਂਗੇ ਉਸ ਤੋਂ ਬਾਅਦ ਡਿਕਲੇਅਰ ਕਰ ਦਾਂਗੇ ਵੀ ਸਮਰਥਨ ਕਿਸ ਨੂੰ ਦੇਣਾ। ਜਿਸ ਤਰੀਕੇ ਦੇ ਨਾਲ ਅੱਜ ਮੁਲਾਕਾਤ ਅਹਿਮ ਬੀਜੇਪੀ ਦੇ ਪੰਜਾਬ ਦੇ ਲੀਡਰ ਅਤੇ ਨਾਲ ਨਾਲ ਇੰਚਾਰਜ ਵਿਜੇ ਰੂਪਾਨੀ ਜੀ ਪਹੁੰਚੇ ਨੇਗੇ, ਕਿਵੇਂ ਦੇਖ ਰਹੇ ਹੋ? ਲੱਗ ਰਿਹਾ ਵੀ ਇਹ ਸਮਰਥਨ ਬੀਜੇਪੀ ਨੂੰ ਜਾਂਦਾ ਦਿਖ ਰਿਹਾ ਹੋਵੇ ਸੰਯੁਕਤ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦਾ? ਸੁਖਵਿੰਦਰ ਜੀ ਅਜੇ ਕੁਛ ਪੱਕ ਨਾਲ ਕਹਿਣਾ ਤਾਂ ਔਖਾ ਹੋਊਗਾ, ਅਜੇ ਮੇਰਾ ਖਿਆਲ ਹੈ ਕੰਸਲਟੇਸ਼ਨ ਚੱਲਣਗੀਆਂ, ਕਿਉਂਕਿ 10 ਮਈ ਦੇ ਵਿੱਚ ਅਜੇ ਟਾਈਮ ਪਿਆ ਹੈ ਜੀ ਤੇ ਉਹ ਬੀਬੀ ਜਗੀਰ ਕੌਰ ਹੈ ਜਾਂ ਹੋਰ ਜਿਹੜੇ ਸਪਲਿੰਟਰ ਗਰੁੱਪ ਨੇ ਥੋੜੇ ਮੋਟੇ, ਉਹ ਡੈਫੀਨਿਟਲੀ ਇਹਨਾਂ ਇਲੈਕਸ਼ਨਾਂ ਦੇ ਵਿੱਚ ਆਪਣੀ ਹਾਜ਼ਰੀ ਤਾਂ ਲਵਾਉਣੀ ਚਾਹੋਗੇ ਨਾ ਜੀ। ਸੁੱਤੇ ਪਏ ਦਾ ਮੂੰਹ ਚੁੰਮਣ ਦਾ ਕੋਈ ਮਤਲਬ ਨਹੀਂ ਹੁੰਦਾ ਕਿ ਵੋਟਰਾਂ ਨੂੰ ਕਹਿ ਦੇਣਾ ਜਿਹਨੂੰ ਮਰਜ਼ੀ ਪਾ ਦੇਵੇ ਜੀ, ਉਹ ਕਿਤੇ ਨਾ ਕਿਤੇ ਕਿਸੇ ਮੇਜਰ ਪਾਰਟੀ ਨਾਲ ਉਹ ਗਠਬੰਧਨ ਕਰਨ ਜਾਂ ਸੀਕ੍ਰੇਟ ਕੋਈ ਅੰਡਰਸਟੈਂਡਿੰਗ ਕਰਨ, ਇਹ ਤਾਂ ਕਰਨਗੇ। ਹਰ ਇੱਕ ਦਾ ਬੇਸ ਹੁੰਦਾ ਹੈ, ਹਰ ਇੱਕ ਤੋਂ ਦੂਜੇ ਬੰਦੇ ਆਸ ਵੀ ਰੱਖਦੇ ਨੇ, ਪਰ ਇਹ ਲੱਗਦਾ ਹੈ ਕਿ ਉਹਨਾਂ ਦਾ ਝੁਕਾਅ ਹੈ ਜਿਹੜਾ ਉਹ ਬੀਜੇਪੀ ਵੱਲ ਨੂੰ ਜ਼ਿਆਦਾ ਹੋਊਗਾ, ਕਿਉਂਕਿ ਕਾਂਗਰਸ ਨੂੰ ਨਹੀਂ ਉਹ ਪਾ ਸਕਦੇ, ਆਪ ਨੂੰ ਨਹੀਂ ਪਾ ਸਕਦੇ, ਤੇ ਦੂਜੇ ਅਕਾਲੀ ਦਲ ਨਾਲ ਤਾਂ ਉਹਨਾਂ ਦਾ ਇੱਥੇ ਸ਼ਰੀਕਾ ਹੈਗਾ ਹੀ ਹੈਗਾ। ਸੋ ਇਸ ਕਰਕੇ ਚਾਂਸਸ ਲੱਗਦੇ ਨੇ ਕਾਫੀ ਕਿ ਉਹ ਮੋਟੇ ਤੌਰ ਤੇ ਡਿਸਕਸ ਕਰਕੇ ਉਧਰ ਹੀ ਜਾਣ। ਜੀ ਬਿਲਕੁਲ ਬਿਲਕੁਲ ਸਰ, ਅੱਜ ਆਪਾਂ ਫਿਰ ਦਿੱਲੀ ਦੇ ਜੋ ਅੱਜ ਸਾਰਾ ਕੁਝ ਘਟਨਾਕ੍ਰਮ ਬਾਰੇ ਉਹਦੇ ਨਾਲ ਸੰਬੰਧਿਤ ਖਬਰ ਵੱਲ ਮੁੜੀਏ। ਅੱਜ ਆਮ ਆਦਮੀ ਪਾਰਟੀ ਦੇ ਵੱਲੋਂ ਪੰਜਾਬ ਭਰ ਦੇ ਵਿੱਚ ਜਿੱਥੇ ਦਿੱਲੀ ਦੇ ਵਿੱਚ ਪ੍ਰੋਟੈਸਟ ਹੋਇਆ ਗਾ, ਪ੍ਰਦਰਸ਼ਨ ਹੋਏ ਨੇ, ਹਰਿਆਣੇ ਦੇ ਵਿੱਚ ਆਪਾਂ ਨੂੰ ਸਭ ਨੂੰ ਪਤਾ ਸਿੰਘੂ ਬਾਰਡਰ 'ਤੇ ਕੀ ਕੁਛ ਹੋਇਆ, ਉੱਥੇ ਆਮ ਆਦਮੀ ਪਾਰਟੀ ਦੇ ਮੰਤਰੀ MLA ਡਿਟੇਨ ਵੀ ਕੀਤੇ ਗਏ ਸੀ, ਲੇਕਿਨ ਇੱਕ ਅਹਿਮ ਮੀਟਿੰਗ ਆਮ ਆਦਮੀ ਪਾਰਟੀ ਦੀ ਦਿੱਲੀ ਇਕਾਈ ਵੱਲੋਂ ਦਿੱਲੀ ਦੇ ਹੀ ਦਫ਼ਤਰ ਦੇ ਵਿੱਚ ਰੱਖੀ ਗਈ ਸੀ, ਕਿਵੇਂ ਦੇਖ ਰਹੇ ਹੋ ਉਸ ਮੀਟਿੰਗ ਨੂੰ ਕਿ ਜਿਸ ਤਰੀਕੇ ਦੇ ਨਾਲ ਅੱਜ ਪੰਜਾਬ ਦੇ ਵਿੱਚ ਪ੍ਰਦਰਸ਼ਨ ਹੋਏ ਨੇ, ਕੋਈ ਇਸ ਤਰ੍ਹਾਂ ਦੀ ਨੀਤੀ ਆ ਜਾਂ ਰਣਨੀਤੀ ਉਲੀਕੀ ਜਾਏਗੀ ਜਾਂ ਫਿਰ ਪਾਰਟੀ ਕੁਛ ਹੋਰ ਰਣਨੀਤੀ ਲੈ ਕੇ ਅੱਗੇ ਵਧੇਗੀ, ਕਿਵੇਂ ਦੇਖ ਰਹੇ ਹੋ ਉਸ ਮੀਟਿੰਗ ਨੂੰ ਜੋ ਦਿੱਲੀ ਦੀ ਇਕਾਈ ਵੱਲੋਂ ਹੋਈ ਹੈ? ਉਹ ਦੇਖੋ ਉੱਥੇ ਯੂਨਿਟ ਦੇ ਪ੍ਰਧਾਨ ਗੋਪਾਲ ਰਾਏ ਜੀ ਨੇ ਉਹ ਮੀਟਿੰਗ ਬੁਲਾਈ ਹੈ, ਤੇ ਵੈਸੇ ਤਾਂ ਪੰਜਾਬ ਵਾਲੇ ਨੰਬਰ ਜ਼ਿਆਦਾ ਲੈ ਗਏ ਨੇ ਪ੍ਰੋਟੈਸਟ ਕਰਨ ਦੇ ਵਿੱਚ, 4 ਮੰਤਰੀ ਜਾ ਕੇ ਗ੍ਰਿਫਤਾਰ ਹੋ ਗਏ ਨੇ, ਦਿੱਲੀ ਦਾ ਯੂਨਿਟ ਸਗੋਂ ਓਨਾ ਐਕਟਿਵ ਨਜ਼ਰ ਨਹੀਂ ਆਇਆ, ਸਿਰਫ ਸੰਜੇ ਸਿੰਘ ਵਗੈਰਾ 2-4 ਜਣੇ ਨਾਲ ਖੜੇ ਸੀਗੇ, ਜਾਂ ਸਾਡੇ ਪੰਜਾਬ ਦੇ ਜਿਹੜੇ ਰਾਜ ਸਭਾ ਦੇ MP ਨੇ ਉਹਨਾਂ ਨੂੰ ਹੁਣ ਦਿੱਲੀ 'ਚ ਤਾਂ ਅਸੀਂ ਨਹੀਂ ਗਿਣ ਸਕਦੇ, ਉਹ ਸਰਗਰਮ ਸੀ, ਪਰ ਉਹਨਾਂ ਨੇ ਯੂਨਿਟ ਦੀ ਮੀਟਿੰਗ ਬੁਲਾਈ ਹੈ ਉਹਦੇ ਤੋਂ ਲੱਗ ਕੇ ਰਿਹਾ ਹੈ, ਕਿਉਂਕਿ ਦੇਖੋ 11 ਵਜੇ ਤੋਂ ਹੁਣ ਤੱਕ ਜੇ ਕੇਜਰੀਵਾਲ ਸਾਹਿਬ ਨੂੰ ਨਹੀਂ ਉਹਨਾਂ ਨੇ ਛੱਡਿਆ, ਇਹ ਖਦਸ਼ਾ ਤੇ ਡਰ ਉਹਨਾਂ ਦੇ ਮਨ ਦੇ ਵਿੱਚ ਹੋਣਾ ਹੈ ਕਿ ਕੋਈ ਪਤਾ ਨਹੀਂ ਉੱਥੇ ਗ੍ਰਿਫਤਾਰ ਹੀ ਕਰ ਲੈਣ ਜੀ, ਪਰ ਮੈਨੂੰ ਨਹੀਂ ਲੱਗਦਾ ਵੈਸੇ ਕਰਨਗੇ, ਪਰ ਜਦੋਂ ਉਹ ਛੁੱਟਦੇ ਨੇ ਉਹ ਡੈਫੀਨੇਟਲੀ ਲੇਟ ਥੋੜ੍ਹਾ ਛੱਡਣਗੇ ਮੇਰੇ ਖਿਆਲ ਦੇ ਵਿੱਚ, ਉਹ ਫਿਰ ਉਹਨਾਂ ਨੂੰ ਆਉਂਦੇ ਹੋਏ ਲੈ ਕੇ ਆਉਣਾ, ਆਲੇ ਦੁਆਲੇ ਟੋਟ ਮੱਕਾ ਕਰਨਾ ਉਸ ਤਰੀਕੇ ਦੇ ਨਾਲ ਵੀ ਜਿੱਤ ਗਿਆ ਵੀ ਜਿੱਤ ਗਿਆ ਜਾਂ ਜੋ ਵੀ ਹੋਊਗਾ, ਉਹ ਉਹਦੇ ਸੰਬੰਧ ਦੇ ਵਿੱਚ ਮੀਟਿੰਗ ਬੁਲਾਈ ਹੋਣੀ ਹੈ। ਪਰ ਮੈਨੂੰ ਥੋੜ੍ਹਾ ਲੱਕੀ ਗੱਲ ਦੇਖਣ ਨੂੰ ਕਿ ਦਿੱਲੀ ਦਾ ਯੂਨਿਟ ਹੈ ਜਿਹੜਾ ਉਹਦਾ ਪ੍ਰੋਟੈਸਟ ਪੰਜਾਬ ਦੇ ਯੂਨਿਟ ਦੇ ਮੁਕਾਬਲੇ ਵੀਕ ਸੀਗਾ ਕਾਫੀ, ਪਤਾ ਨਹੀਂ ਇਹ ਕਿਉਂ ਹੋਇਆ ਜਾਂ ਉੱਥੇ ਕੀ ਕਸਰ ਰਹਿ ਗਈ ਕਹਿ ਲਓ, ਮਤਲਬ ਪੰਜਾਬ ਦੇ ਵਿੱਚ ਕਈ ਥਾਵਾਂ ਦੇ ਉੱਪਰ ਪ੍ਰੋਟੈਸਟ ਕੀਤਾ ਗਿਆ, ਮੋਦੀ ਦੇ ਖਿਲਾਫ ਨਾਅਰੇ ਲਾਏ ਗਏ, ਕੇਜਰੀਵਾਲ ਦੀ ਜੈ ਜੈਕਾਰ ਕੀਤੀ ਗਈ, ਤੇ ਦਿੱਲੀ ਵਾਲਾ ਯੂਨਿਟ ਓਨਾ ਐਕਟਿਵ ਨਜ਼ਰ ਨਹੀਂ ਆਇਆ, ਤੇ ਇਹ ਹੋ ਸਕਦਾ ਕਿ ਕੋਈ ਸਟ੍ਰੈਟਜੀ ਦਾ ਪਾਰਟ ਹੋਵੇ ਕਿ ਉਹਨਾਂ ਨੇ ਇਹਨਾਂ ਨੇ ਦੁਪਹਿਰ ਨੂੰ ਕਰਨਾ ਹੋਵੇ, ਪੰਜਾਬੀਆਂ ਦਾ ਤਾਂ ਇੱਦਾਂ ਦਾ ਹੀ ਕੰਮ ਹੁੰਦਾ ਹੈ ਕਿ ਦਿੱਲੀ ਵਾਲੇ ਸਾਊ ਸ਼ਾਮ ਜੇ ਨੂੰ ਠੰਡੇ ਹੋਏ ਕਰਨ। ਸੋ ਪਰ ਮੇਰਾ ਖਿਆਲ ਇਹ ਹੈ ਵੀ ਇਸ ਸੰਬੰਧ 'ਚ ਸਟ੍ਰੈਟਜੀ ਬਣਾਉਣ ਦੇ ਲਈ ਹੀ ਮੀਟਿੰਗ ਹੋਣੀ ਹੈ, ਕਿਉਂਕਿ ਪਾਰਟੀ ਦੇ ਲਈ ਬਹੁਤ ਵੱਡਾ ਸੰਕਟ ਹੈ ਜੇ ਉਹ CM ਦਾ ਗ੍ਰਿਫਤਾਰ ਹੋ ਜਾਂਦਾ ਹੈ, ਤਾਂ ਇਹ ਬਹੁਤ ਵੱਡਾ ਉਹਨਾਂ ਦੇ ਲਈ ਇੱਕ ਝਟਕਾ ਹੋਊਗਾ ਇੱਕ ਕਿਸਮ ਦੇ ਨਾਲ ਜੀ। ਪਰ ਮੇਰਾ ਖਿਆਲ ਹੈ ਵੀ BJP ਸਿਆਸੀ ਤੌਰ 'ਤੇ ਜਾਂ ਇਹ ਕਹਿ ਲਓ ED ਵਗੈਰਾ ਨੂੰ ਜਿਹਨਾਂ ਨੂੰ ਯੂਜ਼ ਕਰ ਰਹੇ ਨੇ ਉਹ ਇੰਨੇ ਕਮਲੇ ਨਹੀਂ ਹਨ, ਉਹ ਇੱਕਦਮ ਗ੍ਰਿਫਤਾਰ ਨਹੀਂ ਕਰਨਗੇ, ਉਹ ਇਹਨਾਂ ਨੂੰ ਮੇਰਾ ਖਿਆਲ ਜਿਸ ਤਰ੍ਹਾਂ ਪਹਿਲਾਂ ਮਨੀਸ਼ ਸੋਦੀਆ ਦੇ ਕੇਸ 'ਚ ਵੀ ਹੋਇਆ, ਉਹਨਾਂ ਦੀ ਪੋਲਿਸੀ ਅਸਲ ਦੇ ਵਿੱਚ ਭਜਾਉਣ ਦੀ ਜ਼ਿਆਦਾ, ਕੁੱਟਣ ਦੀ ਘੱਟ ਹੈ, ਘਰੀਸਣਗੇ ਵੱਧ ਉਹ, ਤੇ ਪਰ ਇਸ਼ੂ ਨੂੰ ਜ਼ਿੰਦਾ ਰੱਖਣਗੇ, ਜੇ ਗ੍ਰਿਫਤਾਰ ਕਰ ਲੈਂਦੇ ਨੇ ਫਿਰ ਤਾਂ ਇਸ਼ੂ ਖਤਮ ਹੋ ਜਾਂਦਾ ਇੱਕਦਮ। ਸੋ ਮੇਰਾ ਖਿਆਲ ਹੈ ਵੀ ਅਜੇ 1-2-4 ਪੇਸ਼ੀਆਂ ਹੋਰ ਹੋਣਗੀਆਂ, ਤੇ ਆਪਣੇ ਪੰਜਾਬ ਦੇ ਜਿਹੜੇ ਆਮ ਆਦਮੀ ਪਾਰਟੀ ਦੇ MLA ਜਾਂ ਵਰਕਰਸ ਨੇ ਉਹਨਾਂ ਵਿਚਾਰਿਆਂ ਨੂੰ ਗਰਮੀ ਦੇ ਵਿੱਚ ਫਿਰ ਉੱਥੇ ਜਾ ਕੇ ਕਸ਼ਟ ਝੱਲਣਾ ਪੈਣਾ ਇਸ ਤਰੀਕੇ ਦੇ ਨਾਲ। ਸੋ ਆਉਣ ਵਾਲੇ ਦਿਨ ਦੇਖੋ ਉਹਨਾਂ ਦੇ ਭਵਿੱਖ ਦੇ ਕਰਮ ਦੇ ਵਿੱਚ ਕੀ ਚੀਜ਼ਾਂ ਪਈਆਂ ਨੇ ਜੀ। ਡਾਕਟਰ ਸਾਹਿਬ ਤੁਸੀਂ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਜੁੜੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸ਼ੁਕਰੀਆ ਜੀ, ਬਹੁਤ ਬਹੁਤ ਥੈਂਕ ਯੂ। ਸੋ ਇਸ ਤਰ੍ਹਾਂ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ ਜਿਨ੍ਹਾਂ ਵੱਲੋਂ ਅੱਜ ਦੇ ਇਹਨਾਂ ਅਹਿਮ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕੀਤੀ ਗਈ ਹੈ। ਤੁਹਾਨੂੰ ਚਰਚਾ ਕਿਵੇਂ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੇ ਪ੍ਰੋਗਰਾਮ ਵਿੱਚ ਫਿਰ ਤੋਂ ਸਾਡੀ ਹੋਏਗੀ ਮੁਲਾਕਾਤ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।